ਅੱਜ ਤੁਹਾਨੂੰ ਜਿਹੜਾ ਪਰਥ ਸ਼ਹਿਰ ਦਾ ਫਰਮੈਂਟਲ ਮਾਰਕੀਟ ਹੈ ਉੱਥੇ ਤੁਹਾਨੂੰ ਸੈਰ ਕਰਾਵਾਂਗੇ। ਇਹ ਮਾਰਕੀਟ ਜਿਹੜੀ 1897 ਦੇ ਵਿੱਚ ਸ਼ੁਰੂ ਹੋਈ ਸੀਗੀ ਅਤੇ ਇਹ ਮਾਰਕੀਟ ਜਿਹੜੀ ਹੈ ਇਹ ਜਿਹੜੀ ਕੌਂਸਲ ਹੈ ਪਰਥ ਦੀ ਫਰਮੈਂਟਲ ਦੀ ਉਹਦੇ ਅੰਡਰ ਕੰਮ ਕਰਦੀ ਹੈ ਔਰ ਇਹ ਸਪੈਸ਼ਲੀ ਜਿਹੜਾ ਹੈ ਸੈਚਰਡੇ ਸੰਡੇ ਵਾਲੇ ਦਿਨ ਲੱਗਦੀ ਹੈ ਅਤੇ ਜਾਂ ਫਿਰ ਕੋਈ ਇਹਨਾਂ ਦਾ ਜਿਹੜਾ ਕੋਈ ਨੈਸ਼ਨਲ ਡੇ ਹੁੰਦਾ ਹੈ ਉਸ ਦਿਨ ਇਹ ਮਾਰਕੀਟ ਜਿਹੜੀ ਹੈ ਇਹ ਕੰਮ ਕਰਦੀ ਹੈ। ਇਹਦੇ ਅੰਦਰ ਬਹੁਤ ਸਾਰੀ ਖਾਣ ਪੀਣ ਦੀਆਂ ਚੀਜ਼ਾਂ, ਜੁਐਲਰੀ ਅਤੇ ਹੋਰ ਬਹੁਤ ਸਾਰਾ ਸਮਾਨ ਜਿਹੜਾ ਹੈ ਤੁਹਾਨੂੰ ਤੁਸੀਂ ਲੈ ਸਕਦੇ ਹੋ, ਖਰੀਦ ਸਕਦੇ ਹੋ ਔਰ ਇਹਦੇ ਵਿੱਚ ਜਿਹੜਾ ਹੈ ਸੈਚਰਡੇ ਸੰਡੇ ਨੂੰ ਲੋਕ ਬਹੁਤ ਆਨੰਦ ਮਾਣਦੇ ਨੇ। ਤਾਂ ਆਓ ਆਪਾਂ ਜਿਹੜਾ ਹੈ ਅੱਜ ਇਸ ਮਾਰਕੀਟ ਦੀ ਸੈਰ ਕਰੀਏ।
सो दोस्तों अज तुहानूं मैं जिहड़ा फरमैंटल मार्केट है इसकी सैर कराई है और मैं कोशिश की है कि जिहड़ा सारा जिहड़ा मार्केट है ये तुहानूं दिखा सका। और मैनूं आस है कि तुहानूं जिहड़ा अज दा मेरा वीडियो है जरूर पसंद आएगा और जेकर पसंद आता है तो तुसीं जिहड़ा अपने कमेंट्स जिहड़े है मेरे चैनल पर जरूर छड्डने ते लाइक ते शेयर भी जरूर करना ताकि अगे तो जिहड़ा मेरा होर हौसला बढ़ सके तो मैं नवे वीडियो लैके तुहाडे सन्मुख जिहड़ा है वो आ सकां। सो इस दे नाल ही तुहाडा बहुत बहुत धन्नवाद। सत श्री अकाल ते रब राखा।